ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈਗਾ ਹੈ ਕੁੱਕ ਵਿਦ ਰੁਚੀ ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਗੋਭੀ ਦੀ ਪੇਂਡੂ ਸਟਾਈਲ ਸਬਜ਼ੀ। ਇਹਦੇ ਲਈ ਲਿੱਤਾ ਪਿਆਜ਼, ਟਮਾਟਰ, ਮਿਰਚ, ਅਦਰਕ, ਲਸਣ ਤੇ ਗੋਭੀ ਤੇ ਆਲੂ। ਤੇ ਆਈਏ ਦੇਖਦੇ ਹੈਗੇ ਆਪਾਂ ਕਿ ਇਹਨੂੰ ਆਪਾਂ ਪੇਂਡੂ ਸਟਾਈਲ 'ਚ ਕਿੱਦਾਂ ਬਣਾ ਸਕਦੇ ਹੈਗੇ ਹੈ। ਮੈਂ ਪਹਿਲਾਂ ਕੜਾਈ ਲਿੱਤੀ ਹੈ ਤੇ ਕੜਾਈ 'ਚ ਦੇ ਸਰੋਂ ਦਾ ਤੇਲ। ਦੇਖੋ ਸਰਸੋਂ ਦੇ ਤੇਲ 'ਚ ਨਾ ਬਹੁਤ ਸਵਾਦ ਬਣਦੀ ਹੈ, ਤੁਸੀਂ ਉਹਦਾ ਯੂਜ਼ ਕਰੋ, ਨਹੀਂ ਤਾਂ ਆਪ ਕੋਈ ਵੀ ਤੇਲ ਰਿਫਾਈਂਡ ਵਾਲੀ ਯੂਜ਼ ਕਰ ਸਕਦੇ ਹੈ। ਪਹਿਲਾਂ ਇਹ 'ਚ ਪਾਤਾ ਮੈਂ ਅਦਰਕ ਲਸਣ, ਥੋੜ੍ਹਾ ਜਿਹਾ ਫਰਾਈ ਕਰਨ ਤੋਂ ਬਾਅਦ ਮੈਂ ਪਾਤੀ ਹਾਂ ਮਿਰਚਾਂ, ਤਾਂ ਕਿ ਮਿਰਚਾਂ ਦਾ ਜਿਹੜਾ ਕੌੜਾਪਨ ਹੈ ਉਹ ਥੋੜ੍ਹਾ ਘੱਟ ਜਾਏਗਾ। ਹੁਣ ਆਪਾਂ ਇਹ 'ਚ ਪਾਤਾ ਹੈਗਾ ਹੈ ਬਰੀਕ ਬਰੀਕ ਕੱਟਿਆ ਹੋਇਆ ਇੱਕ ਵੱਡਾ ਪਿਆਜ਼, ਬਰੀਕ ਕੱਟਿਆ ਲਈਓ, ਨਹੀਂ ਤਾਂ ਨਾ ਲੱਛੇ ਆਉਂਦੇ ਆ ਮੂੰਹ 'ਚ, ਇੱਦਾਂ ਬਹੁਤ ਸਵਾਦ ਲੱਗਦਾ। ਹਲਕਾ ਜਿਹਾ ਗੁਲਾਬੀ ਹੋਣ ਦੇ ਦੇਣਾ ਹੈ, ਤੇ ਫਿਰ ਆਪਾਂ ਪਾ ਦੇਣਾ ਕਿ ਇਹਦੇ 'ਚ ਪੈ ਜਾਏਗਾ ਹੁਣ ਸਾਡਾ ਨਮਕ। ਨਮਕ ਪਾਉਣ ਨਾਲ ਪਿਆਜ਼ ਥੋੜ੍ਹਾ ਜਲਦੀ ਭੁੰਨ ਜਾਂਦਾ ਹੈ, ਹਲਕਾ ਜਿਹਾ ਬਰਾਊਨ ਹੁੰਦਾ ਹੀ ਆਪਾਂ ਪਾ ਦੇਣਾ ਇਹ 'ਚ ਧਨੀਆ, ਹਲਦੀ ਤੇ ਲਾਲ ਮਿਰਚ। ਤੇ ਜਿਵੇਂ ਹੀ ਇਹ ਪੈ ਜੂਗਾ ਫਿਰ ਆਪਾਂ ਇਹਨੂੰ ਥੋੜ੍ਹਾ ਭੁੰਨਣਾ ਹੈ। ਭੁੰਨਣ ਤੋਂ ਬਾਅਦ ਇਹ 'ਚ ਪਾ ਦੇਣੇ ਹੈਗੇ ਆਪਾਂ ਆਲੂ। ਆਲੂਆਂ ਦਾ ਸਾਈਜ਼ ਬਹੁਤ ਛੋਟਾ ਰੱਖਿਓ, ਜਿਵੇਂ ਆਪਾਂ ਗੋਭੀ ਦਾ ਸਾਈਜ਼ ਰੱਖਿਆ ਹੀ। ਉਹਨੂੰ ਪਾਉਂਦੇ ਹੀ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ 1-2 ਮਿੰਟ ਤਾਈਂ। ਭੁੰਨਣ ਤੋਂ ਬਾਅਦ ਇਹਨੂੰ ਆਪਾਂ ਢੱਕ ਕੇ ਪਕਾ ਦੇਵਾਂਗੇ, ਤਾਂ ਕਿ ਜੋ ਆਲੂ ਹੈ ਉਹ 30-40% ਤਾਈਂ ਪੱਕ ਜਾਣ। ਜਿਵੇਂ ਹੀ ਇਹ ਥੋੜੇ ਲੱਗੂਗੇ ਸਾਨੂੰ ਪੱਕ ਗਏ ਨੇ, ਤੇ ਆਪਾਂ ਜਿਹੜੇ ਗੋਭੀ ਦੇ ਡੰਠਲ ਉਹ ਪਾਏ ਹੈ ਬਰੀਕ ਬਰੀਕ ਕੱਟ ਕੇ, ਤੇ ਉਹ ਪਾਵਾਂਗੇ। ਤੇ ਨਾਲ ਪਾ ਦਾਂਗੇ ਥੋੜਾ ਜਿਹਾ ਕਸੂਰੀ ਮੇਥੀ। ਕਸੂਰੀ ਮੇਥੀ ਪਾਣੀ ਬਹੁਤ ਅੱਛੀ ਹੈਗੀ ਆ, ਸਿਹਤ ਵਾਸਤੇ ਵੀ ਤੇ ਸਵਾਦ ਵਾਸਤੇ ਵੀ। ਤੇ ਆਪਾਂ ਇਹਨਾਂ ਨੂੰ ਮਿਲਾ ਕੇ ਥੋੜੇ ਦੇਰ ਢੱਕ ਕੇ ਪਕਾਵਾਂਗੇ। ਜਿਵੇਂ ਹੀ 2 ਕੁ ਮਿੰਟ ਹੋ ਜਾਣਗੇ ਆਪਾਂ ਵਿੱਚ ਇਹਨਾਂ ਨੂੰ ਹਿਲਾਉਂਦੇ ਰਵਾਂਗੇ, ਤਾਂ ਕਿ ਹਿਲਾਉਣ ਨਾਲ ਇਹਨਾਂ ਦਾ ਟੇਸਟ ਬਰਕਰਾਰ ਰਵੇ। ਫਿਰ ਆਪਾਂ ਪਾਤੇ ਆ ਬਰੀਕ ਕੱਟੇ ਹੋਏ ਟਮਾਟਰ। ਟਮਾਟਰ ਮੈਂ ਪਾਇਆ ਹੈ ਇੱਕ ਵੱਡਾ, ਜੇ ਛੋਟੇ ਹੋਣ ਮੀਡੀਅਮ ਸਾਈਜ਼ ਦੇ ਹੋਣ ਤਾਂ ਤੁਸੀਂ 2 ਵੀ ਪਾ ਸਕਦੇ ਨੇ। ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਮਿਲਾਵਾਂਗੇ ਔਰ ਇਹਨੂੰ 1-2 ਮਿੰਟ ਇੱਦਾਂ ਹੀ ਖੁੱਲ੍ਹੇ 'ਚ ਹੀ ਪਕਾਵਾਂਗੇ। ਜਿਵੇਂ ਹੀ 1-2 ਮਿੰਟ ਹੋ ਜਾਂਦੇ ਨੇ ਆਪਾਂ ਪਾ ਦਾਂਗੇ ਆਪਾਂ ਗੋਭੀ ਦੇ ਡੰਠਲ, ਤੇ ਗੋਭੀ ਡੰਠਲਾਂ ਦੇ ਨਾਲ ਪਾਣੀ ਹੈ। ਤੁਸੀਂ ਦੇਖੋ ਮੈਂ ਗੋਭੀ ਦੇ ਫੁੱਲ ਨੂੰ ਨਾ ਤਾਂ ਜ਼ਿਆਦਾ ਵੱਡਾ ਕੱਟਿਆ ਹੀ ਅਤੇ ਨਾ ਬਹੁਤ ਛੋਟਾ ਕੱਟਿਆ ਹੀ। ਬਸ ਇਹਨੂੰ ਆਪਾਂ ਪਾ ਕੇ ਚੰਗੀ ਤਰ੍ਹਾਂ ਮਿਲਾਵਾਂਗੇ। ਮੇਰੇ ਕੋਲ ਲੋਹੇ ਦੀ ਕੜਾਹੀ ਨਹੀਂ ਸੀਗੀ, ਜੇ ਤੁਸੀਂ ਲੋਹੇ ਦੀ ਕੜਾਹੀ 'ਚ ਬਣਾਵਾਂਗੇ ਤੇ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਸਬਜ਼ੀ। ਢੱਕ ਕੇ ਪਕਾਇਓ, ਵਿੱਚ ਵਿੱਚ ਛੇੜਾ ਲਾਉਂਦੇ ਰਹੀਓ ਤਾਂ ਕਿ ਸਬਜ਼ੀ ਥੱਲੇ ਨਾ ਲੱਗੇ। ਆਪਾਂ ਵਿੱਚ ਮਸਾਲੇ ਵੀ ਪਾਏ ਸੁੱਕੇ, ਪਾਣੀ ਬਿਲਕੁਲ ਨਹੀਂ ਪਾਇਆ ਹੋਇਆ ਹੈ ਤੇ ਥੱਲੇ ਲੱਗਣ ਦੇ ਚਾਂਸਸ ਰਹਿੰਦੇ ਨੇ। ਇਸ ਕਾਰਨ ਹਰ 1-2 ਮਿੰਟ ਬਾਅਦ ਢੱਕਣ ਤੋਂ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ ਔਰ ਚੈੱਕ ਕਰਾਂਗੇ ਕਿ ਗੋਭੀ ਸਾਡੀ ਪੱਕੀ ਜਾਂ ਨਹੀਂ ਪੱਕੀ। ਦੇਖੋ ਚੈੱਕ ਕਰ ਰਹੀ ਹੈ, ਹਜੇ 30-40% ਦਾ ਕੰਮ ਹੋ ਗਿਆ ਹੀ, ਬਟ ਬਾਕੀ ਰਿਮੇਨਿੰਗ ਪੈਂਡਿੰਗ ਆ। ਹੁਣ ਆਪਾਂ ਫੇਰ ਚੈੱਕ ਕਰ ਰਹੇ ਹਾਂ, ਦੇਖੋ ਦੇਖਣ 'ਚ ਹੀ ਲੱਗਦਾ ਪਿਆ ਕਿ ਗੋਭੀ ਸਾਡੀ ਪੱਕ ਗਈ ਆ। ਬਸ ਜਿਵੇਂ ਹੀ ਪੱਕ ਜਾਊਗੀ ਧਨੀਆ ਪਾਵਾਂਗੇ, ਕਿਉਂਕਿ ਧਨੀਏ ਬਗੈਰ ਤਾਂ ਪੰਜਾਬੀਆਂ ਦਾ ਖਾਣਾ ਪੂਰਾ ਹੀ ਨਹੀਂ ਹੁੰਦਾ। ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ, ਗਰਮ ਮਸਾਲਾ ਵੀ ਘਰ ਦਾ ਕੁੱਟਿਆ ਹੋਇਆ ਹੈ। ਤੇ ਤੁਸੀਂ ਜੇ ਚਾਹੁੰਦੇ ਹੋ ਰੈਸਿਪੀ ਤਾਂ ਮੈਂ ਤੁਹਾਨੂੰ ਰੈਸਿਪੀ ਵੀ ਦੇ ਦਾਂਗੀ, ਵੈਸੇ ਸ਼ਾਰਟਸ ਵਿੱਚ ਰੈਸਿਪੀ ਹੈਗੀ ਆ। ਬਸ ਇਹਨੂੰ ਅੱਛੀ ਤਰ੍ਹਾਂ ਮਿਲਾਵਾਂਗੇ ਤੇ ਆਪਾਂ ਇਹਨੂੰ ਗਰਮ ਗਰਮ ਸਰਵ ਕਰਾਂਗੇ। ਤੁਸੀਂ ਚਾਹੋ ਤਾਂ ਇਹਨੂੰ ਰੋਟੀ ਦੇ ਨਾਲ ਜਾਂ ਪਰਾਂਠਿਆਂ ਨਾਲ ਵੀ ਦੇ ਸਕਦੇ ਹੋ। ਤੇ ਆਪਾਂ ਇਹਨੂੰ ਦੇਸੀ ਸਟਾਈਲ 'ਚ ਜਿਵੇਂ ਛੋਟਾ ਜਿਹਾ ਡੋਂਗਾ ਹੁੰਦਾ ਹੀ ਸਟੀਲ ਦਾ, ਉਹਦੇ ਵਿੱਚ ਹੀ ਪਾ ਕੇ ਇਹਨੂੰ ਸਰਵ ਕਰ ਰਹੇ ਹਾਂ, ਕਿਉਂਕਿ ਆਪਾਂ ਪੇਂਡੂ ਸਟਾਈਲ ਬਣਾ ਰਹੇ ਹਾਂ ਤੇ ਪੇਂਡੂ ਸਟਾਈਲ 'ਚ ਯਾਨੀ ਪਿੰਡ ਵਿੱਚ ਵੀ ਇੱਦਾਂ ਹੀ ਸਰਵ ਕੀਤੀ ਜਾਂਦੀਆਂ ਨੇ। ਤੇ ਤੁਸੀਂ ਜੇ ਬਣਾਇਆ ਸਬਜ਼ੀ ਨੂੰ ਸਾਡੇ ਨਾਲ ਕਮੈਂਟ ਜ਼ਰੂਰ ਸ਼ੇਅਰ ਕਰਿਓ ਕਿਹੋ ਜਿਹੇ ਬਣੀ, ਔਰ ਜੇ ਪਸੰਦ ਆਈ ਹੋਵੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।